जीवात्मा का ज्ञान ताही तत् ज्ञान कहने, जीवात्मा आप तत् है ना, जीवात्मा का ज्ञान ही तत् ज्ञान का मतलब तत् दा ज्ञान, तत् वस्तु है आत्मा उदा ज्ञान जिहड़ा है, आत्म ज्ञान कह लो चाहे तत् ज्ञान कह लो फर्क इक बनदा। जदों ये जीवित मरदा है शरीर करके, यह जगत जीवित शरीर जिउंदा हुंदा है, साह आउंदा हुंदा है, हार्ट उवें चलदा है, काम कार उवें करदा है, पर मन करके मरिया होया हुंदा। मन करके मरे दा मतलब है इहदा मन कोई इच्छा ही नहीं रहिंदी, इहदे विच किसी किस्म की कोई इच्छा नहीं। बीस बिस्वे गुर का मन मन है, सो सेवक परमेश्वर की गति है। बीस बिस्वे जदों भाणे च हो जाता है फिर इन्हू मरिया होया मनिया जाता है। क्या जाना कब मरेंगे, कैसा मरना होए, ये तो सवाल किया ना। मरना ऐसा है कि मन करके एदी विच कोई इच्छा रही हुई नहीं, मन दी मर्जी मर चुकी, कोई मर्जी रही हुई नहीं। जिहदे घर दे विच मर्जी ना होवे ओदी गिनती करो या ना करो बराबरे, पर वोट नहीं पाउणी किसे पासे, कहिंदा तुसीं फैसला कर लो मैं तां नाले आं, दसो किधर आ, दो ही पासे किसे पासे विच, चाहे दो ही पासे कह लो चाहे किसी पासे। जे तुहाडा एक फैसला तुहाडी संगति नाल फैसला हो गया मैं उधर ही, वो किसे पासे हुंदा होया भी किसे पासे है नहीं। जेड़ा किसे पासे वोट नहीं पाउंदा उहदे नाल कोई भी तां नाराज नहीं, मैं कहिंदा वी इहने कहिंदा विरोधी पासे वोट पाई, नाराज जद हुंदा जां विरोधी पासे वोट पाई, गिणती दे बाहर हो गया, गिणती दे बाहर हो गया ना, जो गिणती दे बाहर होया जीवित मरिया जी, जगत जीवित मरिया। जद जीवित मरदा है शरीर दे विच हुंदा होया, जीवित दा मतलब जिन्ना चिर शरीर जगत हैगा शरीर और आत्मा दोवें हाजिर, जीवित मरन दा मतलब यह है भी जिउंदा भी है मरिया होया भी है, मन करके मरिया होया शरीर करके जिउंदा, लोकां भावें जिउंदा पर दरगाह दे भावे मरिया होया, लोकां भावे नहीं मरिया होया, लोक पब्लिक नहीं मरिया है, बंदी संसार नहीं मरिया है, बंदी संसारी लोकां वास्ते जिउंदा भगतां वास्ते मरिया। बस ब्रह्म ज्ञानी की गत ਇਹ ਹੁਣ ਜੀਵਤ ਮਰੇ ਦੀ ਅਵਸਥਾ ਨੂੰ ਉਹ ਹੀ ਜਾਣ ਸਕੂਗਾ ਜਿਹੜਾ ਜੀਵਤ ਮਰਿਆ ਹੋਇਆ, ਤਾਂ ਹੀ ਕਹਿੰਦੀ ਮੂਏ ਨੀ ਰੋਤਾ। ਹਾਂ ਇਹ ਮਰੇ ਤੇ ਤਾਂ ਸੰਸਾਰ ਨੀ ਰੋਂਦਾ, ਸੰਸਾਰ ਨੂੰ ਪਤਾ ਲੱਗੇ ਤਾਂ ਰੋਵੇ, ਉਹ ਤਾਂ ਲੱਭਦਾ ਹੀ ਕੁਛ ਨੀ, ਕਦੇ ਫੁੱਲ ਲੱਭਦੇ ਨੇ, ਕੋ ਮਨ ਮਰਿਆ ਕਦੇ ਮਕਾਨ ਨੀ ਆਉਂਦੀ, ਕਦੇ ਕੋਈ ਭੋਗ ਨੀ ਪਾਉਂਦਾ। ਉਹ ਵੇੜਾ ਸੀਗਾ ਜੋਤੀ ਜੋਤ ਸਮਾਉਣ ਦਾ ਨਾਨਕ ਦਾ, ਜਦ ਮਨ ਮਰਿਆ ਸੀ ਗੁਰੂਆਂ ਦਾ, ਉਹ ਬਣਾਓ ਜੇ ਬਣਾਉਣਾ जन्म पहला मनाई जाने ज्योति जोत पिछो मनाई है, संसारी है सब कुछ, गुरबाणी आला कुछ नहीं है, जेडे मना मनमुखा का सब कुछ, गुरपुर मनाने मनमुखा का कम है, गुरुआ ने किसी गुरु का नहीं बनाया, आ है तुसी किसे भी पक्षों देखियो भी असि सिख है, गुरबाणी की कसौटी से परख के देखो सिखी, फिर पता लगू सिखी है कि नहीं है। गुरप्रसादी जीवित मरे है, ज्ञान का प्रसाद जो मिलना है ना आया बिचों हर का सेवक सो हर जिहा भेद न जानो मनुष देहा, यह भी कहा, यह भी नहीं अस परवाह की, कहा होगा
ਸਭ ਕੁਛ ਹਿੰਦੂਆਣਾ ਕਰ ਰਹੇ ਨੇ ਸਿੱਖ, ਕੁਛ ਵੀ ਸਿੱਖੀ ਦਾ ਇਹਨਾਂ ਨੂੰ ਗਿਆਨ ਨਹੀਂ ਹੈ। ਜਿੱਦਣ ਗਿਆਨ ਹੋਜੂ ਸਾਰੇ ਗੁਰਪੁਰਬ ਛੱਡ ਦੇਣਗੇ ਬਣਾਉਣੇ। ਸਲੱਖਣੀ ਘੜੀ ਕਿਹੜੀ ਸੀ? ਸਾਈ ਘੜੀ ਉਹ ਕਿਉਂ ਨੀ ਮਨਾਈ? ਉਹ ਮਨਾਉਂਦਾ ਜਦੋਂ ਉਹਦੇ ਚਿੱਤ ਆਇਆ ਹਰਪ੍ਰਭ, ਉਹ ਤਾਂ ਉਹਨੂੰ ਸਲੱਖਣੀ ਕਹਿੰਦੇ, ਤੁਸੀਂ ਹੋਰ ਕਿਸੇ ਨੂੰ ਕਹੀ ਜਾਂਦੇ। ਇਸੇ ਕਰਕੇ ਅਸੀਂ ਬਾਣੀ ਨੂੰ ਨਹੀਂ ਮੰਨਦੇ। ਅਸੀਂ ਤਾਂ ਇਹ ਗੱਲ ਨੀ ਮੰਨੀ, ਅਸੀਂ ਉਹਨਾਂ ਨੂੰ ਜਨਮ ਦਿਨ ਮਨਾ ਕੇ ਜਾਂ ਸ਼ਹੀਦੀ ਗੁਰਪੁਰਬ ਦਿਹਾੜੇ ਮਨਾ ਕੇ ਰੌਲਾ ਪਾ ਕੇ, ਮਤਲਬ ਆ ਜਿਹੜੇ ਨਗਰ ਕੀਰਤਨ ਕਰਕੇ, ਇਹ ਕਰਤਾ ਅਸੀਂ ਬੜੇ ਸਿੱਖ ਧੋਖਾ ਕਿਉਂ ਦੇ ਰਹੇ ਆਪਣੇ ਆਪ ਨੂੰ? ਇਹ ਲੋਕਾਂ ਨੂੰ, ਲੋਕਾਂ ਨੂੰ ਘੱਟ ਦੇ ਰਹੇ ਹੋ, ਆਪਣੇ ਆਪ ਨੂੰ ਜ਼ਿਆਦਾ ਦੇ ਰਹੇ ਹੋ, ਲੋਕਾਂ ਨੂੰ ਘੱਟ ਧੋਖਾ ਦੇ ਰਹੇ ਹੋ। ਕੋਈ ਵੀ ਆਦਮੀ ਕਿਸੇ ਨੂੰ ਧੋਖਾ ਨਹੀਂ ਦੇ ਸਕਦਾ, ਜੇ ਕਿਸੇ ਨੂੰ ਧੋਖਾ ਦਿੰਦਾ ਸਮਝਦਾ ਹੋ ਨਾ, ਮੈਂ ਕਿਸੇ ਨੂੰ ਧੋਖਾ ਦਿੰਦਾ, ਸਭ ਤੋਂ ਜ਼ਿਆਦਾ ਉਹ ਆਪਣੇ ਆਪ ਨੂੰ ਧੋਖਾ ਦਿੰਦਾ। ਜੇ ਅਸੀਂ ਨਹੀਂ ਸਿੱਖ, ਉਹਦਾ ਨੁਕਸਾਨ ਸਾਨੂੰ ਹੋਣਾ, ਕਿਸੇ ਨੂੰ ਕੋਈ ਨਹੀਂ ਹੋਣਾ। ਬਾਕੀ ਦਾ ਤਾਂ ਪਤਾ ਨੀ ਹੈ, ਗੁਰੂ ਸਾਹਿਬ ਦਾ ਤਾਂ ਹੋਇਆ, ਗੁਰੂ ਗ੍ਰੰਥ ਸਾਹਿਬ ਗੁਰਗੱਦੀ ਗੁਰਪੁਰਬ ਮਨਾਉਂਦੇ ਆ, ਉਸੇ ਸੱਚਖੰਡ ਝੂਠ ਹੈ ਜੋ ਲਾਗੂ ਦਾ ਹੈ ਮਨਾ ਸਕਦੇ ਆ। ਕਿਉਂ ਤੁਸੀਂ ਜਿਹੜੀ ਚੀਜ਼ ਹੈ ਹੀ ਨੀ, ਝੂਠ ਨੂੰ ਤੁਸੀਂ ਕਿਉਂ ਮੰਨਣ ਨੂੰ ਜੀ ਕਰਦਾ ਤੁਹਾਡਾ? ਦੇਖੋ ਜਿੱਥੇ ਝੂਠ ਹੈ ਨਾ, ਜਿਹੜਾ ਕੰਮ ਸੌਖਾ ਉਹਨੂੰ ਤੁਹਾਨੂੰ ਫਟਫਟ ਨੀ ਕਰਦਾ, ਕੀ ਬਣਾ ਕੇ ਕੀ ਕਰੋਗੇ? ਉਹ ਮਨਾ ਸਕਦਾ ਜਿਹੜਾ ਗੁਰਬਾਣੀ ਸਾਰੀ ਨੂੰ ਮੰਨੇ। ਪਹਿਲਾਂ ਗੁਰਬਾਣੀ 20-20 ਮੰਨ ਕੇ ਦੇਖੋ, ਫਿਰ ਮਨ ਕਹਿੰਦਾ ਮਨਾਉਣ ਨੂੰ ਜਾਂ ਨਹੀਂ ਕਹਿੰਦਾ, ਬਾਅਦ ਚ ਦੇਖੋ ਨਾ। ਉਹਨਾਂ ਨੇ ਫਿਰ ਰੋਜ਼ ਗੁਰਪੁਰਬ ਜਿਹੜਾ ਮੰਨਦਾ ਸਦਾ ਬਸੰਤ ਹੈ। ਸਦਾ ਬਸੰਤ ਕਿਵੇਂ ਹੋਊਗੀ? ਸਦਾ ਬਸੰਤ ਕਿਵੇਂ ਹੋਊਗੀ? 20-20 ਸਦਾ ਬਸੰਤ ਕਿਵੇਂ ਹੋਊਗੀ? ਤੁਹਾਡੀ ਤਾਂ ਬਸੰਤ ਇਹਦੇ ਨਾਲ ਚੱਲਦੀ ਹੈ, ਮਨੁੱਖਾਂ ਨਾਲ। ਬਸੰਤ ਦਾ ਮਤਲਬ ਫੁੱਲ ਖਿੜਨੇ ਨਹੀਂ ਹੁੰਦੇ, ਬਸੰਤ ਦਾ ਮਤਲਬ ਬਸ ਜਾਣ ਨਾਲ ਹੁੰਦਾ। ਐਸਾ ਮੌਸਮ ਨਾ ਗਰਮੀ ਨਾ ਸਰਦੀ, ਨਾ ਦੁੱਖ ਨਾ ਸੁੱਖ, ਨਾ ਦੁੱਖ ਨਾ ਸੁੱਖ, ਨਾ ਗਮ ਨਾ ਖੁਸ਼ੀ। ਜੇ ਖੁਸ਼ੀ ਹੈ ਤਾਂ ਗਮ ਨਾਲ ਆਊਗਾ, ਨਾ ਹਾਣ ਨਾ ਲਾਭ। ਹਾਣ ਲਾਭ ਤੇ ਗਮ ਹੀ ਖੁਸ਼ੀ ਬਣਨੀ ਹੈ। ਬਸਤ ਲਫ਼ਜ਼ ਹੋਣਾ ਬਸੰਤ ਉੱਤੇ ਟਿੱਪੀ ਬਾਅਦ ਬਸੇ ਤੇ ਬਸੰਤ ਆਇਆ, ਬਸਤ ਨੀ ਹੈ, ਬਸੰਤ ਹੈ ਲਫ਼ਜ਼ ਬਸਿਆ ਹੋਇਆ। ਬਸੰਤ ਦਾ ਮਤਲਬ ਬਸਿਆ ਹੋਇਆ। ਜਿਹੜਾ ਬਸਿਆ ਹੋਇਆ ਉਹਨੂੰ ਬਸੰਤ ਕਹਿੰਦੇ ਨੇ। ਬਸੰਤ ਲਫ਼ਜ਼ ਤੇ ਦੋ ਅਰਥ ਬਣ ਗਏ ਹੁਣ। ਦਿਨਾਕਾਲੀ ਦੁਨੀਆਂ ਚ ਬਸੇ ਹੋਏ ਦਾ ਅਰਥ ਹੋਊਗਾ, ਸੱਚਖੰਡ ਦੀ ਬਾਣੀ ਹੈ ਇਹ। ਸੱਚਖੰਡ ਚ ਬਸੰਤ ਹੁੰਦੀ ਨੀ, ਨਾ ਫੁੱਲ ਹੁੰਦੇ, ਨਾ ਪੇੜ ਹੁੰਦੇ, ਨਾ ਪੌਦੇ ਹੁੰਦੇ, ਪਰ ਉੱਥੇ ਬਸੰਤ ਦੇ ਅਰਥ ਕੀ ਲਾਉਂਗੇ? ਜੇ ਤਾਂ ਤੁਰਕੀ ਬਾਣੀ ਮੰਨ ਕੇ ਅਰਥ ਕਰੋਗੇ ਤਾਂ ਅਰਥ ਹੋਰ ਹੋ ਜਾਣੇ ਨੇ। ਜੇ ਸੰਸਾਰੀ ਅਰਥ ਕਰੋਗੇ ਤਾਂ ਇੱਥੇ ਦੀ ਬਾਣੀ ਹੋਜੂ, ਮੈਂ ਸੱਚਖੰਡ ਦੀ ਨੀ ਰਹਿਣਾ, ਤੁਰਕੀ ਬਾਣੀ ਨੀ ਰਹਿਣਾ। ਬਸੰਤ ਵੀ ਇੱਥੇ ਵਾਲੀ ਹੈ। ਜੇ ਇੱਥੇ ਦੇ ਅਰਥ ਕਰੋਗੇ ਤੁਰਕੀ ਬਾਣੀ ਨਹੀਂ ਰਹਿਣਾ ਇਹਨੇ, ਫਿਰ ਤੇ ਤੁਰਕੀ ਬਾਣੀ ਨਹੀਂ ਰਹਿਣਾ ਸਰ, ਇਹਨੂੰ ਕੋਈ ਨੀ ਕਰਦਾ, ਫਿਰ ਅਸਰ ਕਾਹਦਾ ਕਰਦਾ? ਫਿਰ ਇੱਥੇ ਵਾਲਾ ਹੀ ਅਸਰ ਕਰੂ। ਇੱਥੇ ਅਸਰ ਦੇ ਵਿੱਚ ਲੋਭ ਵੀ ਵਧੂਗਾ, ਮੋਹ ਵੀ ਵਧੂਗਾ, ਸਭ ਕੁਛ ਫਿਰ ਬੁਖਾਰ ਵਧਣਗੇ, ਭਰਮ ਵੀ ਵਧੂਗਾ, ਉਹ ਵੱਧਦਾ ਹੀ ਆ ਸਭ ਕੁਛ। ਸੰਸਾਰੀ ਅਰਥਾਂ ਨਾਲ ਛਾਛ ਪੀਏ ਸੰਸਾਰ ਹੈ, ਤੱਤ ਨਹੀਂ ਰਹਿਣਾ ਇਹਦੇ ਵਿੱਚ, ਛਾਛ ਰਹਿ ਜਾਣੀ। ਇਹ ਜਗਤ ਜੀਵਤ ਮਰਾ ਹੈ, ਜਿਹੜਾ ਛਾਛ ਪੀਏ ਸੰਸਾਰ ਦਾ ਕੀ ਮਤਲਬ ਸੀ? ਕਿਉਂ ਕਹੀ ਸੀ ਇਹ ਗੱਲ ਸੰਤੋ?
ਮੱਖਣ ਤੋਂ ਬਾਣੀ ਬਣੀ ਹੋਈ ਹੈ। ਉਹ ਮੱਖਣੇ ਖਾਣਾ, ਛਾਛ ਨੀ ਪੀਣੀ, ਲਫਜ਼ਾਂ ਮਗਰ ਨਹੀਂ ਜਾਣਾ। ਜੇ ਇਹਦੇ ਲਫਜ਼ਾਂ ਮਗਰ ਚਲੇ ਗਏ ਫਿਰ ਤੁਸੀਂ ਛਾਛ ਬਣ ਗਈ, ਸਾਰ ਛੁੱਟ ਜਾਂਦਾ, ਸੱਚ ਛੁੱਟ ਗਿਆ। ਇਹ ਜਗਤ ਲਫਜ਼ ਸੱਚ ਖਾਣ ਚ ਖੋਜੋ। ਉਹ ਜਿਹੜਾ ਬਸੰਤ ਹੈ ਸਭ ਕੁਛ ਘਰ ਮੈਂ ਬਾਹਰ ਨਾਲੀ, ਉਹ ਬਾਹਰ ਨਹੀਂ ਬਸੰਤ, ਬਸੰਤ ਅੰਦਰ ਹੈ। ਜੋ ਇਹਦੇ ਵਿੱਚ ਲਿਖਿਆ ਸਭ ਕੁਛ ਘਰ ਮੈਂ ਬਾਹਰ ਨਾਲੀ। ਹੁਣ ਅਸੀਂ ਬਸੰਤ ਬਾਹਰ ਨਹੀਂ ਦੇਖ ਰਹੇ ਤੇ ਘਰ ਤਾਂ ਹਾਜ਼ਰ ਹੀ ਨਹੀਂ ਹੈਗੇ। ਇਹ ਬਸੰਤ ਅੰਦਰ ਨਾਲ ਨਹੀਂ ਜੋੜ ਸਕਦੀ ਤੁਹਾਨੂੰ, ਬਾਹਰ ਨਹੀਂ, ਅੰਦਰ ਹੀ ਬਸੰਤ ਅੰਦਰ ਨਾਲ ਜੋੜਦੀ, ਬਾਣੀ ਅੰਦਰ ਨਾਲ ਜੋੜਦੀ ਹੈ। ਬਾਹਰ ਅਸੀਂ ਬਾਹਰ ਜੁੜੇ ਹੋਏ ਹਾਂ, ਬਾਹਰ ਹੀ ਰਹਿੰਦੇ। ਸੰਗਤ ਵੀ ਬਾਹਰ ਰਹੂਗੀ ਫਿਰ, ਜਿਹੜੀ ਨਾਨਕ ਤੇਰਾ ਬਸੰਤ ਹੈ ਜਿਨ ਘਰ ਵਸਿਆ ਕਾਂਤ, ਜਿਨ ਕੇ ਕਾਂਤ ਦੇ ਸਾਪੁਰੀ ਸੇ ਐਨ ਸਪਿਰੈ ਜਲੰਤ। ਪਤਾ ਮੈਨੂੰ ਪਤਾ ਐਨ ਸਪਿਰੈ ਜਲੰਤ, ਉਹ ਤਾਂ ਆਪੇ ਪੜ੍ਹ ਲੈਣਗੇ, ਜੇ ਪੜ੍ਹਨਗੇ ਆਪੇ ਪਤਾ ਲੱਗ ਜੂ।